अपने चैनल करना है बेल आइकन का बटन जरूर दबाना ताकि नवी वीडियो जी तक आसानी पहुंच सके। आज की जी वीडियो है ना भाई दानिश लियास गुजर जिला तहसील जेलम पिंड पड़ीला ये भरा सारे बाखूबी वाकफ हो क्योंकि नैटवर्क से जो ना उन्होंने वीडियो आती रही है कभी महीने बाद डेढ़ बाद वीडियो जरूर आती है और आज की जी वीडियो है ना ये वीडियो भी एक ऐसी वीडियो है कि जी पहली बारी उन्होंने वीडियो मैं बना लगा बाखड़िया जानवर की फरमैशी प्रोग्राम सब एक जानवर है जिसे बच्चा होगा बाकी चार मजा ने जरिया उन्होंने कोई बच्चा नहीं जानी कि फरमैशी प्रोग्राम है तो एक गां है छे जानवर ने जनाब वेखो बाखड़े ने उन्होंने कोई जानवर जो बने भी हैं जो बने ने मैं भाई दानिश तो पूछ लगा बाकी सारे भरावों की मेहरबानी जी मोहब्बत का शुक्रिया जिते जिते भरा वीडियो देखते हो कमेंट्स भी करते हो लाइक भी भरावों की मोहब्बत चाहत लगन है अल्लाह पाक सारे अपने ईमान च रखे ते मैं फिर दरा देना जिला तहसील जेलम पिंड पड़ीला कां डिपो के नाल अगली गल जी इंशाल्लाह भाई दानिश को पूछ रही है जी गल सामने आ जाएगी। आओ जी शुरू करिए लियाओ जी माए नंबर एक लियाओ राम नाम माए नु सोड़िया नहीं पाना जी कटे भी लाए लो जी माज नंबर एक है बच्चे वाली डेढ़ कु महीने भी आए डेढ़ महीने दी मगर कट्टी सू बारह कि बारह किलो पक्का दुध बारह किलो पक्का मगर कट्टी डेढ़ महीने दी कट्टी ठीक है जी मगर कट्टी है अपनी उम्र जी सुहा दूजा है ठीक है लियाओ जी अगे माए नंबर लियाओ जी दो माए नंबर दो झोटी नंबर दो भी झोटी है जी अपनी भरा कोई तसली करा ले कोई लाभ फक्का दे दी जी पांच छे किलो है पांच छे किलो दो टाइम मिलती है एक ही टाइम पाई जी चार छे जी पंजा महीनिया दी भरा कोई अपनी तसली नाल चेक करा ले जी पहले दूजे सूए वास्ते बन गई है दस हजार रुपया बंदा बयाना देंदा सी जी त्रै लाख दी तैयार होई मैं लै लां चलो ठीक
ਅੱਛਾ ਕੀ ਬੋਲੀਏ ਇਹਦਾ? ਇਹ ਹਜੇ ਜੀ ਫਾਈਨਲ ਦੇਵਾਂਗੇ 1,90,000 ਦੀ, 1,90,000 ਦੀ, 1,90,000 ਦੀ ਜੀ। ਮਗਰ ਜਨਾਬ ਮੇਰੀ ਮਾਸ਼ਾਅੱਲਾ ਪੰਜਵਾਂ ਮਹੀਨਾ ਠੀਕ ਹੈ ਨਾ, ਬਾਕੀ ਅੱਲਾ ਖੈਰ ਕਰੇ ਜੀ। ਦੁੱਧ ਜਿਹੜਾ 5-6 ਸੇਰ ਹੈ ਤੁਹਾਡਾ ਮਲ 1,90,000 ਰੁਪਇਆ ਹੈ। ਅੱਗੇ ਲਿਆਓ ਜੀ ਮਾਏ ਨੰਬਰ 3 ਜੀ, ਮਾਏ ਨੰਬਰ 3 ਦੂਜੇ ਨੇ ਤਰੀਕੇ ਨੇ ਜੀ, ਨਹੀਂ ਹੋ ਸਕਦਾ ਤਰੀਕਾ ਸੁਭਾਅ ਦੋ ਟਾਈਮ ਮਿਲਦੀ ਹੈ ਜੀ ਮਾਝ ਦੁੱਧ 9 ਕਿਲੋ ਏ ਬੜਾ ਆਸਾਨ ਈਜ਼ੀ ਮਿਲਦੀ ਹੈ ਮਾਝ ਤੇ ਬਣੀ ਹੈ। ਕੋਈ ਕਹਿੰਦੇ ਨੇ ਜੀ ਵੀ ਅਠਾਈਆਂ ਕੋ ਦਿਹਾੜਿਆਂ ਦੀ, ਸਤਾਈਆਂ ਦੀ, ਮਹੀਨਾ ਕਰ ਲਓ, ਬਹਰਹਾਲ ਗਰੰਟੀ ਕੋ ਨਹੀਂ ਹੈ ਉਹਨਾਂ ਦੀ। ਬਾਕੀ ਅਗਲੀ ਗੱਲਬਾਤ ਜਿਹੜੀ ਮਾਏ ਦਾ ਢਾਂਚਾ, ਮਾਏ ਦੀ ਤੇ ਮਾਏ ਸਾਬਤ ਹੈ, ਥਾਣਾ ਵੱਲੋਂ ਵੀ ਪੂਰੀ ਹੈ, ਵਿਸ ਚੰਗੀ ਹੈ, ਥਾਣਾ ਦੀ ਥਾਣ ਚੰਗੇ ਨੇ। ਬਾਕੀ ਨਸੀਬ ਭਰਾ ਆਪਣੇ ਆਪਣੇ ਦੁੱਧ ਜਿਹੜਾ ਨਾ ਉਹ ਕਹਿੰਦੇ ਨੇ 9-10 ਕਿਲੋ ਆਇਆ ਸੀ। ਅੱਛਾ ਜੀ, 9 ਕਿਲੋ ਦਾ ਦੱਸ ਦੀਜੀ, 8 ਕਿਲੋ ਦਾ ਦੀਜੀਏ ਭਾਈ ਜੀ। 9 ਕਿਲੋ ਪੱਕਾ ਹੋਵੇਗਾ, 9 ਕਿਲੋ ਪੱਕਾ। ਸੁਬਾਹ ਤੀਸਰਾ ਸੁਬਾਹ ਜਾ ਕਿਹੜਾ ਸੂਈ ਹੈ ਕਿ ਸੂਣ ਵਾਲਾ ਸੂ? ਮੈਂ ਹਾਂ ਤ੍ਰੀਜਾ ਲਾਇਆ ਸੂ ਲਾਇਆ। ਅੱਛਾ ਜੀ, ਕੀ ਮੁੱਲ ਕਰਦੇ ਹੋ ਭਾਈ ਦਾਨਿਸ਼? ਇਹ ਆ ਜੀ ਜ਼ਿਲ੍ਹਾ ਤਹਿਸੀਲ ਜੇਲੰਗੀ 81 ਦੀ ਦੇ ਦਿਆ, 1,80,000 ਦੀ, 1,80,000 ਦੀ ਜੀ, ਮਾਝ ਨੰਬਰ 3 ਜਾਂ 3 ਠੀਕ ਹੈ ਜੀ। ਦੁੱਧ 9 ਕਿਲੋ ਜੀ ਤਸੱਲੀ ਨਾਲ, ਦੋਹਾਂ ਟਾਈਮਾਂ ਦਾ ਬਣੀ ਵੀ ਤਕਰੀਬਨ 28 ਦਿਨਾਂ ਦੀ ਹੈ। ਬਾਕੀ ਇਹ ਨਸੀਬ ਹੈ ਆਪਣਾ, ਜੇ ਨਿਕਲ ਆਈ ਮਾਏ ਦਾ ਝੱਜੀ ਭਾਈ ਦਾਨਿਸ਼, ਕੀ ਹਿਸਾਬ ਕਿਤਾਬ ਇਹਦਾ? ਸੂਈ ਆਪਣਾ ਕਦੋਂ ਦੀ ਹੈ? ਕੀ ਕੋਈ ਸੂਈ ਦਾ ਪਤਾ ਕੋ ਨੀ? ਹਾਂਜੀ, ਇਹਦੀ ਕੱਟੀ ਪਰਸੋਂ ਮਾਰ ਗਈ ਸਾਡੇ ਕੋਲ, 2 ਮਹੀਨੇ ਦੀ ਸੂਈ ਹੈ ਕੱਟੀ ਜਾ, ਠੀਕ ਹੈ, 2-2.5 ਮਹੀਨੇ ਦੀ ਸੂਈ ਹੈ, ਵੀਡੀਓ ਹੈ ਕੱਟੀ ਦੀ, ਸਹੀ ਹੈ ਸਾਡੇ ਕੋਲ ਪਈ, ਨਹੀਂ ਕੱਟੀ ਸਮੇਤ ਹੈ ਸਾਡੇ ਕੋਲ ਕੱਟੀ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਹੋਵੇ ਤੁਹਾਡੇ ਨਾਲ ਰਾਬਤਾ ਕਰ ਕੇ ਵੀਡੀਓ ਦੇ ਨੰਬਰ ਤੇ ਭੇਜ ਦਾਂਗੇ ਕੱਟੀ, ਸਹੀ ਹੈ ਨਾਲ ਲਈਏ। ਕਿੰਨੀਆਂ ਕੁ ਧਾਰਾਂ ਸੂ? ਇਹਨੇ ਦੂਜਾ ਸੂਆ ਲਾਏ ਦੁੱਧ 9-10 ਕਿਲੋ ਹੈ ਜੇ, ਦੂਜਾ ਸੂਆ ਸੂਈ ਹੈ 9-10 ਕਿਲੋ ਦੁੱਧ ਦਿਆ ਇਸ ਟਾਈਮ। ਪਹਿਲੇ 2 ਟਾਈਮ ਮੇਲ ਚੌਕੀ ਪੈਂਦੀ, ਪਹਿਲੇ 2 ਟਾਈਮ ਟੀਕਾ ਲਾਉਂਦੇ ਰਹੇ ਆ, ਤੇ ਹੁਣ 2 ਟਾਈਮ ਹੈ ਪਹਾੜੇ ਚੋਨੇ ਆ, ਠੀਕ ਹੈ, ਪਹਾੜਾ ਵੱਡਾ ਛੱਡਾ ਪਾਉਂਦੇ, ਵੱਡਾ ਪਾ, ਵੱਡਾ ਪਾ ਕੇ ਅਗਲੀਆਂ ਲੱਤਾਂ ਨੂੰ ਵੰਗਾ ਲਾਉਂਦੇ ਆ, ਠੀਕ ਹੈ, ਤੇ ਥੱਲੇ ਬਹੁਤ ਬੰਦਾ ਦੁੱਧ ਲਾਉਂਦਾ। ਕਿੰਨਾ ਕੁਛ ਦੁੱਧ? ਪਹਿਲੇ 2 ਟਾਈਮ ਟੀਕਾ ਲਵਾਇਆ, ਦੁੱਧ ਕਿੰਨਾ ਕੁਛ? ਦੁੱਧ 9-10 ਕਿਲੋ ਆਇਆ ਸੀ, 9-10 ਕਿਲੋ ਦੂਜਾ ਸੂਆ ਲਾਇਆ, ਠੀਕ ਹੈ। ਕੀ ਮੁੱਲ ਕਰਦੀ ਹੈ ਮਾਝ ਦਾ? ਤੁਹਾਡੇ ਸਾਹਮਣੇ ਤੁਸੀਂ ਸਾਡੇ ਨਾਲ ਸੁੱਕੇ ਆ ਡੰਗਰ ਜਿਹੜਾ ਨਾ ਮੇਰਾ ਸੁੱਕੇ ਆ, ਕੋਈ ਸ਼ਹਿਰ ਆ ਥੱਲੇ ਹੋਵੇ ਹੋਵੇ ਫਰੜ 1,25,000 1,30,000 ਹੋਵੇ ਗੱਲ ਸਾਰਾ ਦੇ। ਅੱਗੇ ਆ ਗਈ ਜੀ ਮਾਝ ਨੰਬਰ ਤੁਹਾਡੀ 5 ਆਖਰੀ, ਇਹ ਅੱਜ ਇਹ 2.5 ਮਹੀਨੇ ਦੀ ਗੱਭਣਾ ਚੈੱਕ ਸ਼ੁਦਾ ਵੈ, ਚਲੋ ਇਹ ਤਾਂ ਚੈੱਕ ਹੋ ਜਾ, ਪਹਿਲੇ ਨੰਬਰ ਵਾਲੀ ਵੀ ਹੋ ਗਈ, ਠੀਕ ਹੈ, ਤਸੱਲੀ ਨਾਲ 5 ਮਹੀਨਿਆਂ ਦੀ ਇਹ ਵੀ ਹੋ ਗਈ, ਜਿਹੜੀ ਇਹ ਤੀਜੇ ਨੰਬਰ ਵਾਲੀ ਗੱਡੀ ਮਾਝ ਉਹ ਤ੍ਰੀਜਾ ਲਾਇਆ ਤੇ ਹੁਣ ਜਨਾਬ ਤ੍ਰੀਜੇ ਬਣੀ ਹੈ ਜਾਂ ਤ੍ਰੀਜਾ ਲਾਇਆ ਸੀ? ਹੁਣ ਤ੍ਰੀਜਾ ਗੱਬੜ ਹੈ, ਤ੍ਰੀਜਾ ਸੋਨਾ, ਠੀਕ ਹੈ, 2 ਅਗੇ ਮੁਕੰਮਲ ਕਰ ਰਹੀ ਹੈ, ਸਹੀ ਹੈ, 2-8-9 ਕਿਲੋ ਹੈ ਤੂੰ ਜਨਾਬ ਆਪਣੀ ਤਸੱਲੀ ਕੋਈ ਭਰਾ ਕਰਾਏ
ਠੀਕ ਹੈ ਚੈੱਕ ਹੋ ਜੇ ਗੱਲ ਆਪਣੀ ਲਓ ਜੀ ਭਾਈ ਦਾ ਨਾ ਲਿਆ ਸੀ ਜ਼ਿਲ੍ਹਾ ਤਹਿਸੀਲ ਜੇਲਮ ਪਿੰਡ ਪੁਰੀਲਾ ਆਖਰ ਤੇ ਗਾਂ ਜੀ ਇੱਕੋ ਗਾਂ ਹੈ ਜੀ ਗਾਂ ਦੀ ਨਸਲ ਵੀ ਚੰਗੀ ਹੈ ਅਗਲੀ ਗੱਲਬਾਤ ਮੈਂ ਪੁੱਛ ਲੈਂਦੀ ਹਾਂ ਬਣੀ ਛਣੀ ਹੈ ਕੋਈ ਇਹ ਹਜੇ ਜੀ ਪਹਿਲਣ ਵਹਿਣੀ ਹੈ ਮੂੰਹ ਚੋਂ ਛਿੱਗੀ ਲੱਗਦੀ ਅਸੀਂ ਹੁਣ ਛਿੱਗੀ ਠੀਕ ਹੈ ਦੁੱਧ 14 ਕਿਲੋ ਦੀ ਗਰੰਟੀ ਹੋਵੇਗੀ ਜਿਹੜਾ ਬੰਦਾ 14 ਕਿਲੋ ਦੀ ਸਹੀ ਹੈ ਮੈਂ 17-18 ਕਿਲੋ ਦੁੱਧ ਮਿਣ ਕੇ ਲਈ ਉਹ ਬੰਦੇ ਰੋਟੀਆਂ ਪਾਉਂਦੇ ਸਨ ਸਹੀ ਅਸੀਂ ਤਾਂ ਸਿਰਫ ਖਲ ਤਾਂ ਰੇਵੜੀ ਵੱਡਾ ਠੀਕ ਹੈ ਖਲ ਤੇ ਰੇਵੜੀ ਵੱਡਾ ਰੋਟੀਆਂ ਦਾ ਦੁੱਧ ਜ਼ਿਆਦਾ ਪਾਇਆ ਉੱਥੇ 18 ਕਿਲੋ ਚੋਂ ਚੱਲੇ ਸਹੀ ਅੱਛਾ ਜੀ फिर पता लगेगा चलो जी दसा अगला भरा जेड़ा कोई खरीदे चेक करा लियो कोई जरूरी तो नहीं ना मेरे ना की सवाब बेदा जी ऐसे तेरे वंडा पाक है थले बहने दुध ला आंदी एक मिनट लाए कोई वंगा शंगा नहीं लाना वंगा ला लेने आप अच्छा आई वंडा पांदे रेवड़ी क्या कासम थले बह है दे वंगा ला अच्छा ऐसे तो मेल पैना है ਕੋਈ ਹੇਲ ਦਲੀਲ ਨੀ ਕੋਈ ਹਲਣਾ ਨੀ ਟੱਪਣਾ ਨੀ ਕੋਈ ਨੱਚਣਾ ਨਾਲੇ ਅਸਲ ਪੈਦਾਨ ਜਿਹੜੀਆਂ ਗਾਵਾਂ ਹੁੰਦੀਆਂ ਨੇ ਨਾ ਅੱਗੇ ਵੀ ਮੈਂ ਦੱਸਦਾ ਰਹਿੰਦਾ ਕਿ ਜਿਹੜੀ ਹੁੰਦੀ ਨਾ ਨਸਲੀ ਗਾਂ ਉਹ ਤੇ ਪੈਰ ਚੁੱਕਦੀ ਕੋਈ ਇਹ ਖਿਆਲ ਜੀ ਐਸੇ ਤੇਰੇ ਦੋ ਚਾਰ ਹੱਥ ਮਾਰਨੇ ਦੁੱਧ ਲਾ ਦੇ ਦੁੱਧ ਵਿੱਚ ਚਿੱਟਾ ਸੀ ਪੀਲਾ ਨਹੀਂ ਹੋਣਾ ਠੀਕ ਹੈ ਦੁੱਧ ਐਸੋ 7 ਡੱਬੇ ਐਸੋ ਟਾਈਮ ਦਾ 7.5 ਕਿਲੋ ਟਾਈਮ ਦਾ ਹੁੰਦਾ ਅੱਛਾ ਜੀ ਕੀ ਮੁੱਲ ਕਰਦੇ ਹੋ ਗਾਂ ਦਾ ਫਾਈਨਲ ਦਿਆਂਗੇ 2-3 ਦੀ 2,30,000 ਦੀ 2,30,000 ਦੀ ਠੀਕ ਹੈ ਗਾਵਾਂ ਦੇ ਰਹਿਸ ਨੇ ਦੋ ਰੁਪਏ ਪਾਣੀਆਂ ਨੇ ਕੋਲ ਨਹੀਂ ਉਹ ਗਾਵਾਂ ਅਜੇ 20 ਕੀ ਦਿਹਾੜੇ ਕੱਢ ਗਈ ਗਾਵਾਂ ਸਾਹ ਮੁੜਿਆ ਚੋਲਸਤਾਨੀ ਹੈ ਨਾ ਇਹਦੀ ਇਹ ਕੱਚੀ ਜਾ ਇਹ ਆਪਣੇ ਘਰ ਚੋਂ ਗਾਂ ਲਈ ਅਜੇ 15 ਦਿਹਾੜੇ ਕੱਢਦੀ ਠੀਕ ਹੈ ਇਹਦਾ ਅਗਲੀ ਵੀਡੀਓ ਮੁੱਲ ਲਾਉਣ ਸਹੀ ਹੈ ਉਹ ਕਿੰਨਾ ਕੁ ਦੁੱਧ ਸ਼ੁੱਧ ਕਰਦੀ ਹੈ ਦੁੱਧ 20-22 ਕਿਲੋ ਦੇ ਲੈਂਦੀ ਹੈ ਜੀ ਗਾਂ ਲਈ ਵੀ ਗਵਾਲ ਵਾਸਤੇ ਵੇਚਣ ਵਾਸਤੇ ਨਹੀਂ ਲਈ ਠੀਕ ਹੈ ਲਿਆਓ ਜੀ ਆਓ ਜੀ ਲੋ ਜੀ ਭਰਾ ਵੀਡੀਓ ਤੁਸੀਂ ਵੇਖ ਲੈਣੀ ਹੈ ਭਾਈ ਦਾਨੇ ਚ ਲਿਆਸ ਜ਼ਿਲ੍ਹਾ ਤਹਿਸੀਲ ਜੇਲਮ ਪਿੰਡ ਪੁਰੀਲਾ ਜਾਨਵਰ ਨੇ ਜਨਾਬ ਬਾਖੜੇ ਫਰਮੈਸ਼ੀ ਪ੍ਰੋਗਰਾਮ 6 ਜਾਨਵਰ ਨੇ 5 ਮੱਝਾਂ ਤੇ ਇੱਕ ਗਾਂ ਬਾਕੀ ਅਗਲੀ ਗੱਲਬਾਤ ਜਿਹੜੀ ਹੈ ਤੁਸੀਂ ਵੀਡੀਓ ਵੇਖ ਲੈਣੀ ਹੈ ਜ਼ਿੰਦਗੀ ਰਹੀ ਤੇ ਇਨਸ਼ਾਅੱਲਾ ਫਿਰ ਅਗਲੀ ਵੀਡੀਓ ਦੇ ਨਾਲ ਮੁਲਾਕਾਤ ਹੁੰਦੀ ਰਹੇਗੀ ਮੁਲਕ ਪਾਕਿਸਤਾਨ ਤੇ ਪਾਕ ਆਰਮੀ ਨੂੰ ਅੱਲਾ ਪਾਕ ਰੱਖੇ ਸਲਾਮਤ ਰਹਿਣ ਦੀ ਦੁਨੀਆ ਤੱਕ ਸ਼ਾਂਤ ਤੇ ਆਬਾਦ ਰਹੋ ਅੱਲਾ ਪਾਕ ਤੁਹਾਨੂੰ ਆਪਣੇ ਜ਼ਿਮਾਨ ਵਿੱਚ ਰੱਖੇ ਸਿਹਤ ਦੇ ਤੰਦਰੁਸਤੀ ਦੇ ਤੇ ਅੱਲਾ ਪਾਕ ਖੈਰ ਰੱਖੇ ਜੀ ਸਾਰਿਆਂ ਭਰਾਵਾਂ ਦੀ ਮਿਹਰਬਾਨੀ ਮੁਹੱਬਤ ਦਾ ਸ਼ੁਕਰੀਆ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫਿਰ ਮੁਲਾਕਾਤ ਕਰਨੇ ਨਾਲ ਦੀ ਆਵਾਜ਼ ਆਵੇਗੀ ਤਾਜਦਾਰੇ ਖਤਮੇ ਨਬੂਵਤ ਪਾਕਿਸਤਾਨ ਜ਼ਿੰਦਾਬਾਦ।